अस्सलाम वालेकुम। ਸਿਆਣੇ ਆਂਦੇ ਸੋਟਾ ਮਾਰਿਆ ਪਾਣੀ ਕਦੀ ਦੋ ਨਹੀਂ ਹੁੰਦਾ। ਇੱਥੇ ਪਤਾ ਕਿੱਦਾਂ ਦੇ ਬੰਦੇ ਦੀ ਇੱਜ਼ਤ ਆ। ਜਿੱਦਾਂ ਕਿ ਨਾ ਇੱਕ ਬੰਦਾ ਸੀਗਾ, ਉਹ ਬੈਂਕ 'ਚ ਚਲੇ ਗਿਆ, 1000 ਰੁਪਏ ਦਾ ਉਹਨੇ ਚੈੱਕ ਭਰਿਆ ਅਤੇ ਮੈਨੇਜਰ ਨੂੰ ਕਹਿੰਦਾ ਜੀ ਆ ਮੇਰਾ ਚੈੱਕ ਕੈਸ਼ ਕਰਾ ਦਿਓ। ਮੈਨੇਜਰ ਆਂਦਾ ਜੀ ਹਕੂਮਤ ਨੇ ਨਵਾਂ ਕਾਨੂੰਨ ਕੱਢਿਆ, 5000 ਤੋਂ ਥੱਲੇ ਜਿਹੜਾ ਨਾ ਉਹ ਪੈਸੇ ਨਹੀਂ ਨਿਕਲਦੇ ਬੈਂਕ 'ਚੋਂ। ਉਹਨੇ ਕਿਹਾ ਠੀਕ ਹੈ। ਉਹਨੇ ਉਸੇ ਬੈਠੇ ਅਸੀਂ 5000 ਦਾ ਚੈੱਕ ਭਰਿਆ ਅਤੇ ਮੈਨੇਜਰ ਨੂੰ ਦਿੱਤਾ ਜੀ ਆ ਕੈਸ਼ ਕਰਾ ਦਿਓ। ਮੈਨੇਜਰ ਨੇ ਫਟਾਫਟ 5000 ਦਾ ਚੈੱਕ ਕੈਸ਼ ਕਰਾਇਆ ਅਤੇ 5000 ਰੁਪਇਆ ਲਿਆ ਕੇ ਉਸ ਬੰਦੇ ਨੂੰ ਦੇ ਦਿੱਤਾ। ਠੀਕ ਹੈ। ਉਹ ਹੁਣ ਬੰਦਾ ਮੈਨੇਜਰ ਨੂੰ ਪੁੱਛਦਾ ਵੀ ਕੋਈ ਪੈਸੇ ਜਮ੍ਹਾਂ ਕਰਾਉਣ 'ਤੇ ਤਾਂ ਕੋਈ ਹਕੂਮਤ ਨੇ ਕਾਨੂੰਨ ਨਹੀਂ ਕੱਢਿਆ। ਮੈਨੇਜਰ ਕਹਿੰਦਾ ਨਹੀਂ। ਉਹ ਬੰਦੇ ਨੇ 1000 ਰੁਪਇਆ ਚੁੱਪ ਕਰਕੇ ਆਪਣੀ ਜੇਬ 'ਚ ਪਾਇਆ ਤਾਂ 4000 ਰੁਪਇਆ ਉਸ ਮੈਨੇਜਰ ਨੂੰ ਦੇ ਦਿੱਤਾ। ਉਹਨੂੰ ਕਹਿੰਦਾ ਜੀ 4000 ਰੁਪਇਆ ਮੇਰੇ ਖਾਤੇ ਜਮ੍ਹਾਂ ਕਰਾ ਦਿਓ।